ਅਕਾਲ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਹੈਡਲਾਈਨ ਕੈਨੇਡਾ ਦੀ ਅੱਜ ਦੀ ਇਸ ਖਾਸ ਪੇਸ਼ਕਸ਼ ਦੇ ਵਿੱਚ। ਟੋਰਾਂਟੋ ਤੋਂ ਮੈਂ ਜਸਟੀਨ ਕੌਰ ਇੱਕ ਵਾਰੀ ਫਿਰ ਤੋਂ ਹਾਜ਼ਰ ਹਾਂ। ਅੱਜ ਦੇ ਇਸ ਐਪੀਸੋਡ ਦੇ ਵਿੱਚ ਅਸੀਂ ਗੱਲ ਕਰਾਂਗੇ ਉਸ ਦਰਦਨਾਕ ਹਾਦਸੇ ਦੀ ਜੋ ਲਗਾਤਾਰ ਅਖਬਾਰਾਂ ਦੀਆਂ ਸੁਰਖੀਆਂ ਤੇ ਬਣਿਆ ਹੀ ਹੋਇਆ ਹੈ, ਪਰ ਨਾਲ ਹੀ ਹਾਦਸੇ ਦੇ ਵਿੱਚ ਮਾਰੇ ਗਏ ਬੇਕਸੂਰ ਲੋਕਾਂ ਦੇ ਪਰਿਵਾਰਾਂ ਲਈ ਉਮਰ ਭਰ ਦਾ ਦਰਦ ਦੇ ਗਿਆ ਹੈ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਯੂਕਰੇਨ 에ਅਰਲਾਈਨ ਕ੍ਰੈਸ਼ ਦੀ। ਇੱਕ ਅਜਿਹਾ ਹਾਦਸਾ ਜਿਸ ਵਿੱਚ ਅਮਰੀਕਾ ਅਤੇ ਈਰਾਨ ਦੀ ਲੜਾਈ ਦਾ ਖਮਿਆਜ਼ਾ ਬੇਗੁਨਾਹਾਂ ਨੂੰ ਭੁਗਤਣਾ ਪਿਆ। ਸ਼ੁਰੂ ਤੋਂ ਲੈ ਕੇ ਹੁਣ ਤੱਕ ਦੇ ਅਪਡੇਟਸ ਦੀ ਗੱਲ ਕਰਾਂਗੇ ਅੱਜ ਦੇ ਇਸ ਐਪੀਸੋਡ ਵਿੱਚ। 8 ਜਨਵਰੀ ਦੀ ਸਵੇਰ ਨੂੰ ਤਹਿਰਾਨ ਦੇ ਮੁੱਖ ਹਵਾਈ ਅੱਡੇ ਤੋਂ ਰਵਾਨਾ ਹੋਇਆ ਯੂਕਰੇਨ 에ਅਰਲਾਈਨਸ ਦਾ ਜਹਾਜ਼ ਕੁਝ ਹੀ ਮਿੰਟਾਂ ਦੇ ਵਿੱਚ ਕ੍ਰੈਸ਼ ਹੋ ਗਿਆ। ਜਹਾਜ਼ ਦੇ ਵਿੱਚ ਮੌਜੂਦ ਸਾਰੇ 176 ਬੇਕਸੂਰਾਂ ਦੀ ਮੌਤ ਹੋ ਗਈ। ਜਹਾਜ਼ ਦੇ ਵਿੱਚ 57 ਕੈਨੇਡੀਅਨ ਸਣੇ ਵੱਖ-ਵੱਖ ਦੇਸ਼ਾਂ ਤੋਂ ਲੋਕੀ ਮੌਜੂਦ ਸਨ, ਪਰ 176 ਵਿੱਚੋਂ 138 ਯਾਤਰੀ ਕੈਨੇਡਾ ਆ ਰਹੇ ਸਨ। ਕਿਸ ਤਰ੍ਹਾਂ ਵਾਪਰਿਆ ਇਹ ਹਾਦਸਾ? ਪੇਸ਼ ਹੈ ਇੱਕ ਖਾਸ ਰਿਪੋਰਟ। ਈਰਾਨ ਦੀ ਰਾਜਧਾਨੀ ਤਹਿਰਾਨ ਨੇੜੇ ਯੂਕਰੇਨੀਅਨ ਪਲੇਨ ਕ੍ਰੈਸ਼ ਹੋਣ ਕਰਕੇ 176 ਲੋਕਾਂ ਦੀ ਮੌਤ ਹੋ ਗਈ। ਇਸ ਜਹਾਜ਼ ਦੇ ਵਿੱਚ 57 ਕੈਨੇਡੀਅਨ ਸਣੇ ਇਰਾਨੀਅਨਸ, ਯੂਕਰੇਨੀਅਨ, ਸਵੀਡਿਸ਼, ਅਫਗਾਨ, ਜਰਮਨ ਅਤੇ ਕਈ ਬ੍ਰਿਟਿਸ਼ ਨੈਸ਼ਨਲ ਵੀ ਮੌਜੂਦ ਸਨ। ਜ਼ਿਕਰਯੋਗ ਹੈ ਕਿ ਇਹਨਾਂ ਵਿੱਚੋਂ 138 ਯਾਤਰੀ ਟੋਰਾਂਟੋ ਦੀ ਕਨੈਕਟਿੰਗ ਫਲਾਈਟ ਲਈ ਬੁੱਕਡ ਸਨ। 8 ਜਨਵਰੀ ਦੀ ਸਵੇਰ ਨੂੰ ਇਹ ਹਾਦਸਾ ਈਰਾਨ ਵੱਲੋਂ ਇਰਾਕ ਦੇ ਵਿੱਚ 2 US ਮਿਲਟਰੀ ਬੇਸਿਸ ਉੱਤੇ ਮਿਜ਼ਾਈਲ ਹਮਲਾ ਕਰਨ ਤੋਂ ਬਾਅਦ ਵਾਪਰਿਆ। ਹਾਲਾਂਕਿ ਸ਼ੁਰੂਆਤੀ ਜਾਂਚ ਦੇ ਵਿੱਚ ਯੂਕਰੇਨੀਅਨ ਅਤੇ ਇਰਾਨੀਅਨ ਅਧਿਕਾਰੀ ਇਸ ਗੱਲ ਤੋਂ ਇਨਕਾਰ ਕਰਦੇ ਰਹੇ ਕਿ ਇਸ ਹਵਾਈ ਹਾਦਸੇ ਦਾ ਈਰਾਨ ਵੱਲੋਂ US ਮਿਲਟਰੀ ਬੇਸਿਸ ਉੱਤੇ ਕੀਤੇ ਮਿਜ਼ਾਈਲ ਅਟੈਕ ਦੇ ਨਾਲ ਕੋਈ ਲਿੰਕ ਨਹੀਂ ਹੈ, ਪਰ ਕੁਝ ਸਮੇਂ ਬਾਅਦ ਮਿਲਟਰੀ ਜਾਂਚ ਤੋਂ ਬਾਅਦ ਇਹ ਸਾਹਮਣੇ ਆਇਆ ਕਿ ਹਵਾਈ ਹਾਦਸੇ ਦਾ ਕਾਰਨ ਈਰਾਨ ਵੱਲੋਂ ਕੀਤਾ ਮਿਜ਼ਾਈਲ ਅਟੈਕ ਹੀ ਸੀ। ਹਾਲਾਂਕਿ ਇਸ ਗੱਲ ਦੇ ਖੁਲਾਸੇ ਤੋਂ ਬਾਅਦ ਈਰਾਨ ਨੇ ਮੁਆਫੀ ਤਾਂ ਮੰਗੀ, ਪਰ ਜਾਇਜ਼ ਜੀ ਗੱਲ ਹੈ ਕਿ ਇਸ ਲਈ ਸਿਰਫ ਮੁਆਫੀ ਹੀ ਕਾਫੀ ਨਹੀਂ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇਸ ਘਟਨਾ ਸੰਬੰਧੀ ਡੂੰਘਾ ਦੁੱਖ ਪ੍ਰਗਟਾਉਂਦਿਆਂ ਕਿਹਾ ਕਿ ਈਰਾਨ ਵੱਲੋਂ ਗਲਤੀ ਮੰਨ ਲੈਣਾ ਕਾਫੀ ਨਹੀਂ ਹੈ ਅਤੇ ਇਸ ਭਿਆਨਕ ਤਰਾਸਦੀ ਲਈ ਜਵਾਬਦੇਹੀ ਤੈਅ ਕੀਤੇ ਜਾਣ ਦੀ ਜ਼ਰੂਰਤ ਹੈ। ਓਟਵਾ ਵਿਖੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ PM ਜਸਟਿਨ ਟਰੂਡੋ ਨੇ ਆਖਿਆ ਕਿ ਇਸ ਮਾਮਲੇ ਦੀ ਭਰੋਸੇਯੋਗ ਜਾਂਚ ਦੇ ਨਾਲ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਮੁਆਵਜ਼ੇ ਦਾ ਐਲਾਨ ਵੀ ਹੋਣਾ ਚਾਹੀਦਾ ਹੈ। ਪ੍ਰਧਾਨ ਮੰਤਰੀ ਨੇ ਕਿਹਾ ਕਿ ਤਹਿਰਾਨ ਹਵਾਈ ਹਾਦਸੇ ਨੇ ਹਰ ਕੈਨੇਡੀਅਨ ਦੇ ਮਨ ਵਿੱਚ ਗੁੱਸਾ ਭਰ ਦਿੱਤਾ ਹੈ। ਹਾਦਸੇ ਦੇ ਪੀੜਤ ਜਵਾਬ ਚਾਹੁੰਦੇ ਹਨ ਕਿ ਉਹਨਾਂ ਦੇ ਨਜ਼ਦੀਕੀਆਂ ਨੂੰ ਅਜਿਹੀ ਤਰਾਸਦੀ ਦਾ ਸ਼ਿਕਾਰ ਕਿਉਂ ਬਣਾਇਆ ਗਿਆ। ਜਸਟਿਨ ਟਰੂਡੋ ਨੇ ਇਹ ਪ੍ਰੈਸ ਕਾਨਫਰੰਸ ਈਰਾਨ ਦੇ ਰਾਸ਼ਟਰਪਤੀ ਹਸਨ ਰੂਹਾਨੀ ਵੱਲੋਂ ਆਪਣੀ ਗਲਤੀ ਕਬੂਲ ਕਰਨ ਮਗਰੋਂ ਕੀਤੀ ਗਈ। About an hour ago, a Ukrainian Airlines plane just landed in Toronto from Kiev. According to the airline, there were 138 passengers who weren't on that flight because they died in the crash on the earlier leg of their travel. There are a number of steps being taken to support the families at Pearson Airport. Right now, our top priority remains the safety and security of all Canadians, may they be at home or abroad. Friends and relatives of Canadians believed to be on board should contact Global Affairs Canada's 24/7 Emergency Watch and Response Centre. Canadian citizens in Iran requiring consular assistance should contact the Canadian Embassy in Ankara, Turkey. To the families grieving, know that the Government of Canada and all Canadians are grieving with you. We will support you in the incredible, difficult weeks and months ahead. ਇਸ ਹਾਦਸੇ ਦਾ ਸ਼ਿਕਾਰ ਹੋਏ ਪੀੜਤਾਂ ਦੇ ਵਿੱਚ ਓਨਟਾਰੀਓ ਯੂਨੀਵਰਸਿਟੀ ਸਟੂਡੈਂਟਸ, ਐਲਬਰਟਾ ਅਤੇ ਬ੍ਰਿਟਿਸ਼ ਕੋਲੰਬੀਆ ਤੋਂ ਪਰਿਵਾਰਕ ਮੈਂਬਰ ਅਤੇ ਕਈ ਨਵੇਂ ਵਿਆਹੇ ਜੋੜੇ ਵੀ ਸ਼ਾਮਿਲ ਸਨ। The majority of the passengers were either Canadian citizens or were on their way to officially joining our national family. This is the worst tragedy to befall the Iranian-Canadian community in our history and among the worst aviation disasters in Canadian history. ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਕਿ ਸਾਡੀ ਸਰਕਾਰ ਇੰਟਰਨੈਸ਼ਨਲ ਪਾਰਟਨਰਸ ਦੇ ਨਾਲ ਲਗਾਤਾਰ ਸੰਪਰਕ ਦੇ ਵਿੱਚ ਹੈ ਅਤੇ ਇਸ ਮਾਮਲੇ ਦੀ ਪੂਰੀ ਜਾਂਚ ਕੀਤੀ ਜਾਏਗੀ। ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਇਹ ਯਕੀਨੀ ਬਣਾਵਾਂਗੇ ਕਿ ਕੈਨੇਡੀਅਨਸ ਦੇ ਸਵਾਲਾਂ ਦੇ ਜਵਾਬ ਮਿਲਣ।
Canada is working with its allies to ensure that a thorough and credible investigation is conducted to determine the causes of this fatal crash. As I said yesterday, Canadians have questions and they deserve answers. ਕੈਨੇਡੀਅਨ ਅਧਿਕਾਰੀਆਂ ਨੇ ਲਗਾਤਾਰ ਯੂਕਰੇਨੀਅਨ ਆਫੀਸ਼ੀਅਲਸ ਨਾਲ ਸੰਪਰਕ ਬਣਾਇਆ ਰੱਖਿਆ ਅਤੇ ਜਾਂਚ ਵਿੱਚ ਹਿੱਸਾ ਲੈਣ ਦੀ ਮੰਗ ਕੀਤੀ। ਕਾਬਲੇ ਗੌਰ ਹੈ ਕਿ ਇਸ ਹਵਾਈ ਹਾਦਸੇ ਤੋਂ ਬਾਅਦ 에ਅਰ ਕੈਨੇਡਾ ਨੇ ਵੀ ਆਪਣੀ ਫਲਾਈਟਸ ਨੂੰ ਰੀਰੂਟ ਕਰ ਦਿੱਤਾ ਤਾਂ ਜੋ ਇਰਾਕ ਤੋਂ ਟਰੈਵਲਿੰਗ ਨੂੰ ਅਵੋਇਡ ਕੀਤਾ ਜਾ ਸਕੇ। ਉੱਥੇ ਦੂਜੇ ਪਾਸੇ ਟਰੈਵਲ ਕੈਨੇਡਾ ਵੱਲੋਂ ਟਰੈਵਲ ਐਡਵਾਈਜ਼ਰੀ ਵੀ ਜਾਰੀ ਕੀਤੀ ਗਈ। ਸੁਰੱਖਿਆ ਨੂੰ ਧਿਆਨ ਵਿੱਚ ਰੱਖਦਿਆਂ ਕੈਨੇਡੀਅਨਸ ਨੂੰ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਈਰਾਨ ਦੇ ਵਿੱਚ ਆਪਣੇ ਸਾਰੇ ਨਾਨ ਐਸੈਂਸ਼ੀਅਲ ਟਰੈਵਲਸ ਅਵੋਇਡ ਕਰਨ। ਈਰਾਨ ਦੀ ਕੁਝ ਸੈਨਾ ਦੇ ਮੁਖੀ ਜਨਰਲ ਕਾਸਿਮ ਸੁਲੇਮਾਨੀ ਦੀ ਅਮਰੀਕੀ ਹਵਾਈ ਹਮਲੇ ਦੇ ਵਿੱਚ ਹੋਈ ਮੌਤ ਤੋਂ ਬਾਅਦ ਈਰਾਨ ਅਤੇ ਅਮਰੀਕਾ ਦੇ ਵਿੱਚ ਤਣਾਅ ਹੋਰ ਵੱਧ ਗਿਆ। ਕੈਨੇਡਾ ਵੱਲੋਂ ਵੀ ਇਰਾਕ ਦੇ ਵਿੱਚ ਆਪਣੇ ਨੇਟੋ ਟ੍ਰੇਨਿੰਗ ਮਿਸ਼ਨ ਨੂੰ ਕੁਝ ਦਿਨਾਂ ਲਈ ਸਸਪੈਂਡ ਕੀਤਾ ਗਿਆ। ਕਾਸਿਮ ਸੁਲੇਮਾਨੀ ਦੀ ਮੌਤ ਦੀ ਜਵਾਬੀ ਕਾਰਵਾਈ ਦੇ ਵਿੱਚ ਈਰਾਨ ਨੇ ਇਰਾਕ ਦੇ ਵਿੱਚ 2 US ਮਿਲਟਰੀ ਬੇਸਿਸ ਉੱਤੇ ਮਿਜ਼ਾਈਲ ਅਟੈਕ ਕੀਤਾ ਜੋ ਕਿ ਜਹਾਜ਼ ਦੇ ਵਿੱਚ ਜਾ ਕੇ ਗਲਤੀ ਨਾਲ ਵੱਜੀਆਂ, ਜਿਸ ਕਾਰਨ ਇਹ ਦਰਦਨਾਕ ਅਤੇ ਭਿਆਨਕ ਹਾਦਸਾ ਵਾਪਰਿਆ। ਈਰਾਨ ਦੀ ਕੁਝ ਸੈਨਾ ਦੇ ਮੁਖੀ ਜਨਰਲ ਕਾਸਿਮ ਸੁਲੇਮਾਨੀ ਦੇ ਅਮਰੀਕੀ ਹਵਾਈ ਹਮਲੇ ਵਿੱਚ ਮਾਰੇ ਜਾਣ ਤੋਂ ਬਾਅਦ ਇਰਾਕ ਸਮੇਤ ਮੱਧ ਪੂਰਬ ਦੇਸ਼ਾਂ ਦੇ ਵਿੱਚ ਤਣਾਅ ਹੋਰ ਵੱਧ ਗਿਆ ਹੈ। ਕਾਸਿਮ ਸੁਲੇਮਾਨੀ ਦੀ ਮੌਤ ਤੋਂ ਬਾਅਦ ਇਰਾਕ ਦੀ ਪਾਰਲੀਮੈਂਟ ਨੇ ਵੋਟ ਪਾ ਕੇ ਅਮਰੀਕੀ ਫੌਜੀ ਟੁਕੜੀਆਂ ਨੂੰ ਦੇਸ਼ ਵਿੱਚੋਂ ਕੱਢਣ ਦਾ ਮਤਾ ਪਾਸ ਕੀਤਾ, ਜਿਸ ਦੇ ਜਵਾਬ ਵਿੱਚ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਆਖਿਆ ਕਿ ਜੇ ਅਮਰੀਕੀ ਫੌਜੀਆਂ ਵਾਪਸ ਆਉਂਦੀਆਂ ਹਨ ਤਾਂ ਬਗਦਾਦ ਨੂੰ ਆਰਥਿਕ ਪਾਬੰਦੀਆਂ ਸਹਿਣੀਆਂ ਪੈਣਗੀਆਂ ਅਤੇ ਅਸੀਂ ਇਹੋ ਜਿਹੀਆਂ ਪਾਬੰਦੀਆਂ ਲਗਾਵਾਂਗੇ ਜਿਹੜੀਆਂ ਉਹਨਾਂ ਨੇ ਕਦੀ ਸੋਚੀਆਂ ਨਹੀਂ ਹੋਣਗੀਆਂ। ਡੋਨਾਲਡ ਟਰੰਪ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਆਖਿਆ ਕਿ ਉਹਨਾਂ ਨੂੰ ਸਾਨੂੰ ਮਾਰਨ ਦੀ ਖੁੱਲ੍ਹ ਹੈ ਅਤੇ ਉਹ ਸਾਡੇ ਲੋਕਾਂ ਉੱਤੇ ਜ਼ੁਲਮ ਕਰ ਰਹੇ ਹਨ। ਸੜਕਾਂ ਦੇ ਕਿਨਾਰਿਆਂ ਉੱਤੇ ਧਮਾਕੇ ਕਰਕੇ ਉਡਾ ਦਿੰਦੇ ਹਨ। ਸਾਨੂੰ ਉਹਨਾਂ ਦੇ ਸੱਭਿਆਚਾਰਕ ਟਿਕਾਣਿਆਂ ਨੂੰ ਹੱਥ ਲਾਉਣ ਦੀ ਇਜਾਜ਼ਤ ਵੀ ਨਹੀਂ। ਇਹ ਸਭ ਇਸ ਤਰ੍ਹਾਂ ਨਹੀਂ ਚੱਲ ਸਕਦਾ। We are here to support the Iranian uprising against the regime. It's a terrorist regime. We are going to ask international governments, all government, to stop appeasing Iranian regime. The more appeasement, the more blood. I believe every Iranian, Iraqi, Lebanon, Yemeni, Syrian, the real people, not the regime, so happy to see this man is killed. ਉੱਥੇ ਦੂਜੇ ਪਾਸੇ ਈਰਾਨ ਦੇ ਵਿੱਚ ਟਾਪ ਜਨਰਲ ਦੀ ਮੌਤ ਨੂੰ ਟੋਰਾਂਟੋ ਦੇ ਵਿੱਚ ਕਈ ਦਰਜਨਾਂ ਇਰਾਨੀਅਨਸ ਨੇ ਸੈਲੀਬ੍ਰੇਟ ਕੀਤਾ। ਬੇਸ਼ੱਕ ਈਰਾਨ ਦੇ ਸੁਪਰੀਮ ਲੀਡਰ ਨੇ ਸਖਤ ਪ੍ਰਤੀਕਰਮ ਦੀ ਸਹੁੰ ਖਾਧੀ ਹੈ, ਪਰ ਟੋਰਾਂਟੋ ਦੇ ਵਿੱਚ ਸੈਲੀਬ੍ਰੇਟ ਕਰਦੇ ਲੋਕਾਂ ਨੇ ਆਪਣੀ ਹੋਮ ਕੰਟਰੀ ਦੇ ਮੁੜ ਜਨਮ ਦੀ ਆਸ ਕੀਤੀ। With the sanction that President Trump has imposed in Iran, much better. What they are doing it is amazing. It's working very well because this is helping Iranian people. This is helping Middle East. This is ਉਹਨਾਂ ਨੇ ਈਰਾਨ ਦੇ ਲੋਕਾਂ ਦੁਆਰਾ ਈਰਾਨ ਵਿੱਚ ਸ਼ਾਸਨ ਤਬਦੀਲੀ ਅਤੇ ਅਸੀਂ ਈਰਾਨ ਵਿੱਚ ਵਿਦਰੋਹ ਦਾ ਸਮਰਥਨ ਕਰਦੇ ਹਾਂ ਇਸ ਦਾ ਨਾਅਰਾ ਦਿੱਤਾ। We are hoping for that. We are trying for that. Units of resistance in Iran are working towards that, and we are their voice out of Iran. This is all we can do to celebrate for them, to cry with them. Having him gone, people will feel that, okay, we are not alone. There are people, their world has come together and putting pressure on this government, on these elements of the atrocities, and they can come out and speak out their mind and cause a democratic process to happen in Iran. ਇਸ ਹਾਦਸੇ ਤੋਂ ਬਾਅਦ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇਰਾਕ ਦੇ ਪ੍ਰਧਾਨ ਮੰਤਰੀ, ਯੂਕਰੇਨੀਅਨ ਰਾਸ਼ਟਰਪਤੀ ਅਤੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਸਣੇ ਕੈਨੇਡਾ ਦੇ ਕਈ ਸਿਟੀ ਮੇਅਰਸ ਦੇ ਨਾਲ ਟੈਲੀਫੋਨ ਤੇ ਗੱਲਬਾਤ ਕੀਤੀ ਅਤੇ ਦੁੱਖ ਸਾਂਝਾ ਕੀਤਾ।
ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਆਟਵਾ ਦੇ ਵਿੱਚ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਦੱਸਿਆ ਕਿ ਉਹਨਾਂ ਨੇ ਈਰਾਨ ਤੋਂ ਮੰਗ ਕੀਤੀ ਹੈ ਕਿ ਇਸ ਹਾਦਸੇ ਦੀ ਪੂਰੀ ਖੁੱਲ੍ਹੀ ਅਤੇ ਪਾਰਦਰਸ਼ੀ ਜਾਂਚ ਹੋਵੇ। ਉਹਨਾਂ ਨੇ ਇਹ ਵੀ ਕਿਹਾ ਕਿ ਕੈਨੇਡੀਅਨਸ ਕੋਲ ਇਸ ਹਾਦਸੇ ਸੰਬੰਧੀ ਹਲੇ ਕਈ ਸਾਰੇ ਸਵਾਲ ਹਨ। In the coming days and weeks, our government will continue to work closely with its partners to ensure that this crash is thoroughly investigated. Canadians have questions, and they deserve answers. Minister Champagne will be speaking with the Iranian foreign minister and conveying the need for a thorough investigation into this fatal crash. As we move forward, we've had many countries step up to offer their support and assistance as we move forward, whether it's Ukraine or countries like Australia, Italy, France, to assist us in our consular work on the ground. But as I said, Minister François-Philippe Champagne will be engaging directly with his Iranian counterpart to request assistance and a presence by Canada, both in Tehran, but also as part of the investigation. ਹੈਡਲਾਈਨ ਕੈਨੇਡਾ ਵਿੱਚ ਫਿਲਹਾਲ ਸਮਾਂ ਹੋ ਗਿਆ ਇੱਕ ਛੋਟੀ ਜਿਹੀ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਵੀ ਸਾਡੀ ਇਹ ਖਾਸ ਪੇਸ਼ਕਸ਼ ਜਾਰੀ ਰਹੇਗੀ। ਜਲਦ ਹਾਜ਼ਰ ਹੁੰਦੇ ਹਾਂ। ਬ੍ਰੇਕ ਤੋਂ ਬਾਅਦ ਤੁਹਾਡੇ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਯੂਕਰੇਨੀਅਨ ਹਵਾਈ ਹਾਦਸੇ ਦੇ ਵਿੱਚ ਮਾਰੇ ਗਏ ਬੇਕਸੂਰ ਲੋਕਾਂ ਨੂੰ ਕੈਨੇਡੀਅਨਸ ਵੱਲੋਂ ਨਮ ਅੱਖਾਂ ਦੇ ਨਾਲ ਯਾਦ ਕੀਤਾ ਗਿਆ। ਆਟਵਾ, ਟੋਰਾਂਟੋ, ਐਡਮਿੰਟਨ ਅਤੇ ਬ੍ਰਿਟਿਸ਼ ਕੋਲੰਬੀਆ ਸਣੇ ਕੈਨੇਡਾ ਭਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਕੈਂਡਲ ਲਾਈਟ ਵਿਜਲ ਆਯੋਜਿਤ ਕੀਤੀਆਂ ਗਈਆਂ। ਵਿਜਲ ਦੇ ਵਿੱਚ ਪਹੁੰਚੇ ਲੋਕਾਂ ਨੇ ਇਹਨਾਂ ਮ੍ਰਿਤਕਾਂ ਨੂੰ ਨਮ ਅੱਖਾਂ ਦੇ ਨਾਲ ਸ਼ਰਧਾਂਜਲੀ ਕੀਤੀ ਅਤੇ ਆਪਣੀਆਂ ਯਾਦਾਂ ਸਾਂਝੀਆਂ ਕੀਤੀਆਂ ਤੇ ਨਾਲ ਹੀ ਇਨਸਾਫ ਦੀ ਮੰਗ ਕੀਤੀ। ਟੋਰਾਂਟੋ ਦੇ ਵਿੱਚ ਰੱਖੀ ਕੈਂਡਲ ਲਾਈਟ ਵਿਜਲ ਦੇ ਵਿੱਚ ਕੈਨੇਡਾ ਦੀ ਡਿਪਟੀ ਪ੍ਰਾਈਮ ਮਿਨਿਸਟਰ ਕ੍ਰਿਸਟੀਆ ਫਰੀਲੈਂਡ ਸਣੇ ਪ੍ਰੀਮੀਅਰ ਡਗ ਫੋਰਡ ਅਤੇ ਕਈ ਸਿਆਸੀ ਆਗੂ ਵੀ ਖਾਸ ਤੌਰ ਤੇ ਮੌਜੂਦ ਰਹੇ। We have lost such incredible people. This is this university's loss. This is Toronto's loss. This is Ontario's loss. And this is Canada's loss. Nothing will ever replace these brilliant lives that have been cut short. We will always have this scar. We will always bear these scars. Now, though, is the time for all of us to come together in our loss. I stand behind our Prime Minister. I think we all do stand behind our Prime Minister in demanding both answers and justice on behalf of all of the very same people, the victims and the families and the co-workers and the friends of this terrible disaster. They need answers and they deserve answers. And I hope in the days to come we will see other countries whose citizens were not as directly affected stand beside Canada and stand beside our citizens who were lost, as we proudly do so often for them. The majority of the passengers were either Canadian citizens or were on their way to officially joining our national family. This is the worst tragedy to befall the Iranian-Canadian community in our history and among the worst aviation disasters in Canadian history. Shock has given way to grief and increasingly to anger as we seek to cope and come to terms with this tragedy. We must demand justice from Islamic Republic authorities and demand answers and compensation for the negligence and lack of regard for human life that has led to this tragedy. It was a tragedy last night. I couldn't sleep at all. I'm a staff at University of Alberta, and I know Professor Mojgan Daneshmand and Pedro Musali. Lots of my friends were in that airplane, and actually it could be me easily. Every year we travel to Iran to meet our family and coming back these days. ਟਰਾਂਸਪੋਰਟੇਸ਼ਨ ਸੇਫਟੀ ਬੋਰਡ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਹਵਾਈ ਹਾਦਸੇ ਦੀ ਜਾਂਚ ਦੇ ਵਿੱਚ ਸ਼ਾਮਿਲ ਹੋਣ ਲਈ ਈਰਾਨ ਵੱਲੋਂ ਕੈਨੇਡੀਅਨ ਇਨਵੈਸਟੀਗੇਟਰਸ ਨੂੰ ਇਜਾਜ਼ਤ ਦੇ ਦਿੱਤੀ ਗਈ ਹੈ, ਪਰ ਜਾਂਚ ਦੇ ਵਿੱਚ ਭੂਮਿਕਾ ਫਿਲਹਾਲ ਸਪਸ਼ਟ ਨਹੀਂ ਹੈ। We have been in direct contact with the Aircraft Accident Investigation Bureau, or AAIB,
of the Islamic Republic of Iran since shortly after we learned of the accident. As announced last Thursday, and given the high number of Canadian fatalities, we have confirmed our role as an expert and accepted Iran's invitation to attend the accident site as entitled in Annex 13 to the Convention on International Civil Aviation. 2 TSB air accident investigators left Canada on Friday evening and over the weekend met up with members of the Canadian consular team in Turkey. They have since obtained visas to travel to Iran and departed earlier today for Tehran, along with members of Canada's consular team. In addition, the TSB will also deploy a second team of investigators with expertise in aircraft recorder download and analysis once we confirm where and when this activity will take place. We do not yet fully know what the scope of our role will be. However, I also want to stress that so far, the Iranian AAIB has responded in compliance with international protocols. And furthermore, there have been early signs that Iran is allowing the TSB to play a more active role than normally permitted. For example, by inviting TSB investigators to participate in the download and analysis of the cockpit voice and flight data recorders. The purpose of an Annex 13 safety investigation is to find all causal and contributing factors to an accident without attributing blame or criminal or civil liability, to address safety deficiencies and to prevent similar accidents from happening again. And experience has shown that a thorough, safety-focused investigation offers the best chance of confirming what really happened and providing the answers that everyone is asking for, particularly for the families who lost so much. ईरान ਦੀ ਜੁਡੀਸ਼ਰੀ ਨੇ ਐਲਾਨ ਕੀਤਾ ਹੈ ਕਿ ਯੂਕਰੇਨੀਅਨ ਜਹਾਜ਼ ਉੱਤੇ ਗਲਤੀ ਨਾਲ ਹੋਏ ਹਮਲੇ ਦੇ ਸੰਬੰਧ ਵਿੱਚ ਕੁਝ ਗ੍ਰਿਫਤਾਰੀਆਂ ਕੀਤੀਆਂ ਗਈਆਂ ਹਨ। ਜੁਡੀਸ਼ਰੀ ਸਪੋਕਸਮੈਨ ਗੋਲਮ ਹੁਸੈਨ ਇਸਮਾਇਲੀ ਦਾ ਕਹਿਣਾ ਹੈ ਕਿ ਕੜੀ ਜਾਂਚ ਦੇ ਬਾਅਦ ਕੁਝ ਵਿਅਕਤੀਆਂ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ, ਪਰ ਕਿੰਨੇ ਗ੍ਰਿਫਤਾਰ ਕੀਤੇ ਗਏ ਹਨ ਇਸ ਬਾਰੇ ਕੋਈ ਵੀ ਸੂਚਨਾ ਜਾਰੀ ਨਹੀਂ ਕੀਤੀ ਗਈ ਹੈ। ਈਰਾਨ ਦੇ ਰਾਸ਼ਟਰਪਤੀ ਹਸਨ ਰੂਹਾਨੀ ਨੇ ਇਸ ਸੰਬੰਧੀ ਅਫਸੋਸ ਪ੍ਰਗਟ ਕਰਦਿਆਂ ਇਹ ਵਾਅਦਾ ਕੀਤਾ ਹੈ ਕਿ ਇਸ ਦੁਖਦਾਈ ਹਾਦਸੇ ਦੀ ਹਰ ਕੀਮਤ ਉੱਤੇ ਜਾਂਚ ਕੀਤੀ ਜਾਏਗੀ। ਹਾਲਾਂਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਪੀੜਤ ਪਰਿਵਾਰਾਂ ਦੇ ਨਾਲ ਗੱਲਬਾਤ ਕਰਦਿਆਂ ਆਪਣੇ ਇਨਸਾਫ ਅਤੇ ਜਵਾਬਦੇਹੀ ਦੇ ਵਾਅਦੇ ਨੂੰ ਮੁੜ ਤੋਂ ਦੁਹਰਾਇਆ, ਪਰ ਕਾਨੂੰਨੀ ਅਤੇ ਰਾਜਨੀਤਿਕ ਮਾਹਰਾਂ ਮੁਤਾਬਕ ਬਿਨਾਂ ਛਾਣਬੀਨ ਅਤੇ ਨਤੀਜਿਆਂ ਦੇ ਬਗੈਰ ਇਹ ਸਪਸ਼ਟ ਨਹੀਂ ਹੈ ਕਿ ਇਨਸਾਫ ਕਿਸ ਤਰ੍ਹਾਂ ਦਾ ਹੋਵੇਗਾ ਅਤੇ ਤਣਾਅ ਵਾਲੇ ਰਾਜਨੀਤਿਕ ਮਾਹੌਲ ਦੇ ਵਿੱਚ ਕੈਨੇਡਾ ਲਈ ਜਾਂਚ ਕਰਨਾ ਸ਼ਾਇਦ ਗੁੰਝਲਦਾਰ ਹੋਵੇ। ਸੋ ਇਹ ਸੀ ਸਾਡੀ ਅੱਜ ਦੀ ਖਾਸ ਪੇਸ਼ਕਸ਼। ਇਸ ਹਾਦਸੇ ਸੰਬੰਧੀ ਤਾਜ਼ਾ ਜਾਣਕਾਰੀ ਅਸੀਂ ਲਗਾਤਾਰ ਤੁਹਾਡੇ ਤੱਕ PTC ਨਾਰਥ ਅਮਰੀਕਾ ਨਿਊਜ਼ ਬੁਲੇਟਿਨ ਰਾਹੀਂ ਲਿਆਉਂਦੇ ਰਹਾਂਗੇ। ਅੱਜ ਦੀ ਇਸ ਪੇਸ਼ਕਸ਼ ਸੰਬੰਧੀ ਜੇ ਤੁਸੀਂ ਆਪਣਾ ਕੋਈ ਵਿਚਾਰ ਸਾਂਝਾ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ ਲਿਖ ਕੇ ਭੇਜੋ feedback@ptcnetwork.com ਤੇ। ਮਿਲਾਂਗੇ ਅਗਲੇ ਹਫਤੇ, ਉਦੋਂ ਤੱਕ ਦਿਓ ਇਜਾਜ਼ਤ। ਧੰਨਵਾਦ।